स्थिति जी इतनी बनी हुई है, माहौल बहुत खराब है जी। प्रशासन की साबित करना चाहता सानते ही नहीं पता, सारे पासों 15 किलोमीटर इधर तो 15 किलोमीटर इधर दोनों साइडों चो जाम करता है, तो सानू जिमें ना कुट के मार के जिमें सू जेला बंद करना भी असं भी कतल किए, सू अ पानी के खातर मारने पे इतने तो सानू इदा लगता है जी शायद असं कतल किए ने, सू साबित की करना चाहते सू तो यह नहीं पता। असं पानी के हक वास्ते इतने बैठे 5 महीने तो जोर लाई जाने तो अज वेख लो जी पुलिस प्रशासन किस हाल से है की साबित करना चाहते सू तो यह भी नहीं पता जी। फोर्स वेख लो जी सानू तो पता नहीं गिनती तो पर मैंने लगता हरियाणा पंजाब शायद हिमाचल की ना मंगा ली हो, तीन स्टेटा दा मंगा गई जिस हिसाब से लग लग रहा सू ਸਾਰਾ ਕੁਝ ਅਸੀਂ ਹੁਣ ਇੱਥੇ ਰੋਕਿਆ ਜੀ ਪਿੱਛੇ ਆ ਹੁਣ ਰੋਕਿਆ ਸਾਨੂੰ ਕਾਹਲ ਜਾਂਦੇ ਪਏ ਖਾਲੀ ਵਾਹਣ ਜਾਂਦੇ ਪਏ ਸੀ ਵੀ ਸਾਨੂੰ ਲੱਦ ਕੇ ਜਾਣਾ ਕਿ ਸਾਨੂੰ ਮਾਰ ਕੇ ਕਿੱਦਾਂ ਜਾਣਾ ਸਾਨੂੰ ਕੀ ਸਾਬਤ ਕਰਨਾ ਚਾਹੁੰਦੇ ਨੇ ਅਸੀਂ ਇੱਥੇ ਹਾਰ ਕੇ ਮਰ
जी जान तो पाइया ने, पर तेरे ते आ उम्मीद नहीं सी जो कोई कर रहा है। ते तां लगदा कि लोगों के उत्ते कोई तशद्दुद हो सकती है जी? लगता ही इस हिसाब से पुलिस हम तो पूरी उम्मीद है, जिस हिसाब से पुलिस प्रशासन ने कर लिया धक्का कर लिया साढ़े, पहले भी डांगो डोंगी होला काम होया पाया। फिर अगे सर की होगा जे मान लो? होगा जी सारा अभी तो है, मार लो पर अभी भाई इतने तक डटे हाँ, सानू तो सारिया लाशा तो भावें फैक्ट्री चला लैन पर फैक्ट्री अभी चलन देनी, फाइनल जी गल है साढ़ा अभी तो मरे हाँ सानू कोई डर नहीं, पर अभी बच्चे नहीं मरन देने, सीधी गल है अभी तो जो मर गए सानू कोई तरह अभी मर जाएंगे, साढ़े तो जी भुगत गया भुगतान हो गया कोई गल नहीं, पर अभी आने वाली जनरेशन बचाने वास्ते सानू भाई मरना पाए कोई गल नहीं, सानू दो चार कुर्बानी देने पर दे देंगे, पर अभी फैक्ट्री नहीं चलन देगी फाइनल भाई। की नाम है सर? प्रीतपाल सिंह प्रीत जी सोढ़ी वाला। देखो जी कल प्रशासन लगातार साढ़े ते दबाव पा रहा सीगा भी तुसी तुहाडी मीटिंग कराउणे आ, पर जिहड़ा मुख जिहड़ा मंग पत्र देना मुख्यमंत्री नूं उह तुसी साढ़े अनुसार बनाओ ते साढ़े अनुसार शर्तां पाओ। सो असी कल उह रद्द करता सी गल, उह मीटिंग वाली जिहड़ी सीगा रद्द करता सीगा, ते असी प्रशासन नूं कहता सीगा भी जो तुसी कर सकदे हो करो, तुसी गोली चलाओ लाठी मारो असी नहीं उठदे। उस तों बाद इहनां ने फिर अज डरावा पाउण वास्ते अज तुसी माहौल वेख्या ही आ, 10-10 15-15 किलोमीटर तक पिंडां दे विच वी नाके लाए होए आ, थां थां ते साढ़े वलंटियर रोके गए आ, ते ਪਿੰਡਾਂ ਦੇ ਵਿੱਚ ਵੀ ਇੱਕ ਦਹਿਸ਼ਤ ਪਾਈ ਜਾ ਰਹੀ ਆ, ਪਿੰਡਾਂ 'ਚ ਅਫਵਾਹ ਫੈਲਾਈ ਜਾ ਰਹੀ ਹੈ ਇੱਕ ਵੀ ਦੇਖਿਆ ਜੇ ਹੁਣ ਘੰਟੇ ਦੇ ਵਿੱਚ ਹੀ ਉਹ ਮੋਰਚਾ ਜਿਹੜਾ ਖਾਲੀ ਕਰਾ ਦੇਣਾ ਵਾ। ਸੋ ਫਿਰ ਵੀ ਜਨਤਾ ਜਿਹੜੀ ਆਈ ਆ, ਚਾਹੇ ਅੱਗੇ ਜਿੰਨੀ ਗਿਣਤੀ ਨਹੀਂ ਫਿਰ ਵੀ 250-300 ਦੇ ਕਰੀਬ ਜਿਹੜੀ ਧਰਨੇ 'ਚ ਜਨਤਾ ਪਹੁੰਚ ਗਈ ਜਦੋਂ। ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹੀ ਕੱਲ੍ਹ ਵਾਲਾ ਰਾਹ ਫੜਿਆ ਵੀ ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਪਰ ਅਸੀਂ ਅੱਜ ਸਾਡੀ ਸ਼ਰਤ ਸੀ ਵੀ ਅਸੀਂ ਜੇ ਮੀਟਿੰਗ ਕਰਨੀ ਤਾਂ ਬਿਨਾਂ ਸ਼ਰਤ ਕਰਨੀ ਆ, ਅਸੀਂ ਤੁਹਾਡੀ ਸ਼ਰਤ ਮੰਨ ਕੇ ਕੋਈ ਮੀਟਿੰਗ ਨਹੀਂ ਕਰਨੀ। ਸੋ ਹੁਣ ਇਸ ਗੱਲ 'ਤੇ ਸਹਿਮਤੀ ਬਣੀ ਆ ਵੀ ਬਿਨਾਂ ਸ਼ਰਤ ਮੀਟਿੰਗ ਹੋਊਗੀ ਅਤੇ ਹੁਣ ਮੀਟਿੰਗ ਕਰਨ ਚੱਲੇ ਹਾਂ। ਤਾਂ ਹੁਣ ਜਿਹੜੇ ਫੋਰਸ ਹੈ ਉਹ ਕਾਫੀ ਲੱਗੀ ਹੋਈ ਹੈ, ਰੂਟ ਜਿਹੜੇ ਉਹ ਡਿਵਰਟ ਕੀਤੇ ਗਏ ਹੋਏ ਆ? ਅਸੀਂ ਇਹਨਾਂ ਕੋਲ ਇਹ ਵੀ ਮੰਗ ਰੱਖੀ ਆ ਵੀ ਸਾਡੇ ਮੀਟਿੰਗ ਤੋਂ ਜਾਣ ਤੋਂ ਪਹਿਲਾਂ ਜਿਹੜੀ ਫੋਰਸ ਆ ਪਿਛਾਂ ਹਟਾਈ ਜਾਵੇ, ਜਿਹੜਾ ਦਹਿਸ਼ਤ ਵਾਲਾ ਮਾਹੌਲ ਬਣਾਇਆ ਵਾ ਇਹਨੂੰ ਪਿੱਛੇ ਲਿਆ ਜਾਵੇ। ਅਸੀਂ ਦੁਬਾਰਾ ਫਿਰ SSP ਮੈਡਮ ਨਾਲ ਗੱਲ ਕਰ ਰਹੇ ਹਾਂ, IG ਸਾਹਿਬ ਨਾਲ ਗੱਲ ਕਰਾਂਗੇ ਵੀ ਜਿੰਨੀ ਫੋਰਸ ਆ ਜਿਹੜੀ ਇਹ ਧਰਨੇ ਤੋਂ ਦੂਰ ਕੀਤੀ ਜਾਵੇ। ਦੇਖੋ ਜੀ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਨੂੰ ਜਿਹੜਾ ਕੁਛ ਦਿਖਾਤਾ ਜਾ ਕੇ ਹਾਈ ਕੋਰਟ ਨੇ ਮੰਨ ਲਿਆ, ਸਰਕਾਰ ਨੂੰ ਚਾਹੀਦਾ ਸੀਗਾ ਵੀ ਸਾਡਾ ਪੱਖ ਰੱਖਦੀ, ਪਰ ਸਰਕਾਰ ਨੇ ਜਿਹੜੀ ਉਹ ਕਹਿ ਲਈਏ ਚਲਾਕੀ ਇਹ ਕੀਤੀ ਵੀ ਸਰਕਾਰ ਨੇ ਸਾਡਾ ਪੱਖ ਰੱਖਣ ਦੀ ਬਜਾਏ ਚੁੱਪ ਚਾਪ ਉੱਥੇ ਪੈਸੇ ਭਰਤੇ ਅਤੇ ਸਾਨੂੰ ਦੋਸ਼ੀ ਬਣਾਤਾ। ਹਾਈ ਕੋਰਟ ਦੇ ਵਿੱਚ ਸਾਡਾ ਪੱਖ ਨਹੀਂ ਗਿਆ ਗਾ, ਸਾਡਾ ਵਕੀਲ ਇਹ ਕਹਿ ਰਹੇ ਵਾਰ ਵਾਰ ਤੁਹਾਡਾ ਵਕੀਲ ਨਹੀਂ ਬੋਲਿਆ, ਤੁਹਾਡਾ ਵਕੀਲ ਨਹੀਂ ਬੋਲਿਆ, ਹੁਣ ਸਾਡਾ ਵਕੀਲ ਤਾਂ ਤੀਜੀ ਧਿਰਾਂ ਸੀ, ਜੇ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਉਹ ਪਾਰਟੀ ਬਣਾਇਆ ਹੋਇਆ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਬਣਾਇਆ ਹੋਇਆ, ਸਾਡਾ ਵਕੀਲ ਉੱਥੇ ਕਿਵੇਂ ਬੋਲੇ ਜੀ? ਬਲਦੇਵ ਜੀ ਮੈਡਮ ਨੇ ਇਹ ਵੀ ਕਿਹਾ ਸੀਗਾ ਕਿ ਆਪਦਾ ਪੱਖ ਜਿਹੜਾ ਹਾਈ ਕੋਰਟ ਦੇ ਵਿੱਚ ਜਾ ਕੇ ਰੱਖਣ ਤਾਂ ਸੀਗੇ। ਦੇਖੋ ਜੀ ਜਿਵੇਂ ਜੀ NGT ਦੀ ਰਿਪੋਰਟ ਆਈ ਆ, ਅਸੀਂ ਸਮਝਦੇ ਸੀਗੇ ਵੀ ਸ਼ਾਇਦ 50% ਆਊਗੀ, ਵੀ ਹੋ ਸਕਦਾ ਵਾ ਵੀ 50% ਉਹ ਰੋਕ ਲਵੇ, ਪਰ ਜਿੱਡੀ ਬੇਸ਼ਰਮੀ ਦੇ ਨਾਲ 100% ਹੀ ਇਹ ਕਹਿ ਦਿੱਤਾ ਗਿਆ ਵੀ ਪਾਣੀ ਸਾਫ਼ ਆ, ਇਹਦੇ 'ਚ ਨੁਕਸ ਹੀ ਕੋਈ ਨਹੀਂ ਗਾ। ਅਤੇ ਫਿਰ ਤੁਸੀਂ ਕੀ ਜਿਹੜੇ ਹਾਈ ਕੋਰਟ ਦੇ ਵਿੱਚ ਬੰਦੇ ਹੀ ਬੈਠੇ ਆ ਨਾ, ਜੱਜ ਜਿਹੜੇ ਆ ਬੰਦੇ ਹੀ ਆ, ਅਤੇ ਜਿੱਡੀ ਵੱਡੀ ਪਿਛਲੇ ਸਮੇਂ ਦੇ ਵਿੱਚ ਹਾਈ ਕੋਰਟ ਸੁਪਰੀਮ ਕੋਰਟਾਂ ਦਾ ਜਿਹੋ ਜਿਹਾ ਕਿਰਦਾਰ ਆਇਆ ਵਾ, ਸਾਡੀ ਆਮ ਲੋਕ ਜਿਹੜੇ ਆ ਆਮ ਜਨਤਾ ਵਾ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਆ ਵੀ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋਣੀਗੀ, ਇਸ ਕਰਕੇ ਲੋਕ ਕਹਿ ਰਹੇ ਸੀ ਵੀ ਅਸੀਂ ਧਰਨੇ 'ਤੇ ਬੈਠੇ ਹਾਂ, ਤੁਸੀਂ ਉਹਨਾਂ ਚਿਰ ਆਪਦਾ ਕਾਰਵਾਈ ਚਲਾ ਲਓ, ਸੁਪਰੀਮ ਕੋਰਟ ਵਾਲੀ ਹਾਈ ਕੋਰਟ ਵਾਲੀ ਚਲਾ ਲਓ, ਪ੍ਰਸ਼ਾਸਨ ਵਾਲੀ ਚਲਾ ਲਓ, ਗ੍ਰੀਨ
ट्रिब्यूनल वाली चला लो पर सानू इंसाफ दिओ। हुण इह तां आपां सारे समझदे आ जिथे बंदे कैंसर नाल मर रहे जिथे पिछले 70 पशु मरे आ ते कोई कह सकदा वा भई इत्थे तां नुक्स ही कोई नहीं कहिंदा हो नहीं सकदा कदे वी। ਡੀਸੀ ਫਿਰੋਜ਼ਪੁਰ ਦੇ ਮੁਤਾਬਕ ਜਿਹੜੇ ਧਰਨਾਕਾਰੀ ਆ ਉਹਨਾਂ ਦੇ ਜਿਹੜੇ ਸੰਪਤੀਆਂ ਦੇ ਵੀ ਜਿਹੜੇ ਵੇਰਵੇ ਆ ਕੋਰਟ ਲੈਣ ਦੀ ਕੋਸ਼ਿਸ਼ ਕਰ ਉਹਦੇ ਬਾਅਦ ਕੀ ਕਰਨ ਜਾਓ। ਦੇਖੋ ਜੀ ਇਹ ਕੰਮ ਅੰਗਰੇਜ਼ਾਂ ਵੇਲੇ ਹੁੰਦਾ ਸੀਗਾ ਜਦੋਂ ਵਿਦੇਸ਼ੀ ਹਕੂਮਤ ਸਾਡੇ 'ਤੇ ਰਾਜ ਕਰਦੀ ਸੀ ਅਤੇ ਉਦੋਂ ਸੁਣਿਆ ਸੀਗਾ ਵੀ ਦੇਸ਼ ਭਗਤਾਂ ਦੀਆਂ ਜਾਇਦਾਦਾਂ 'ਤੇ ਘਰ ਘੁਰ ਕਰ ਲਏ ਜਾਂਦੇ ਸੀ। ਹੁਣ ਇਹ ਦੇਸ਼ ਦੀ ਸਾਡੇ ਦੀ ਹਕੂਮਤ ਇਹ ਹੁਣ ਜਾਂ ਤਾਂ ਸਾਨੂੰ ਇਹ ਸਮਝਾ ਰਹੀ ਆ ਵੀ ਸਾਡੇ 'ਤੇ ਅੰਗਰੇਜ਼ਾਂ 'ਚ ਕੋਈ ਫਰਕ ਨਹੀਂ, ਅਸੀਂ ਵੀ ਉਹ ਵਿਦੇਸ਼ੀ ਧਾੜਵੀਆਂ ਵਰਗੇ ਹੀ ਹਾਂ, ਕਰ ਲਵੇ ਜੋ ਕਰਨਾ ਵਾ ਜੇ। ਹੁਣ ਤੁਸੀਂ ਮੀਟਿੰਗ ਲਈ ਜਾ ਰਹੇ ਹੈਗੇ? ਹਾਂਜੀ ਬਿਲਕੁਲ ਮੀਟਿੰਗ ਲਈ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਜ਼ੀਰਾ ਸ਼ਰਾਬ ਫੈਕਟਰੀ ਵਿੱਚ ਜੁਲਾਈ ਤੋਂ ਹੀ ਲਗਾਤਾਰ ਧਰਨਾ ਚੱਲ ਰਿਹਾ ਅਤੇ ਫੈਕਟਰੀ ਬੰਦ ਪਈ ਹੈ। ਇਸ ਮੁਤਲਕ ਫੈਕਟਰੀ ਨੇ ਹਾਈ ਕੋਰਟ ਵਿੱਚ ਕੇਸ ਕੀਤਾ ਸੀ ਜਿੱਥੇ ਸਰਕਾਰ ਅਤੇ ਧਰਨਾਕਾਰੀ ਪਾਰਟੀ ਸੀ। ਹਾਈ ਕੋਰਟ ਵੱਲੋਂ ਬੜੇ ਕਲੀਅਰ ਅਤੇ ਸਖ਼ਤ ਹੁਕਮ ਦਿੱਤੇ ਗਏ ਸੀ ਪਿਛਲੀ ਦੋ ਹੀਅਰਿੰਗਸ 'ਚ ਸਰਕਾਰ ਨੂੰ 20 ਕਰੋੜ ਦੀ ਕੁੱਲ ਕੋਸਟ ਵੀ ਪਾਈ ਗਈ ਹੈ ਕਿਉਂਕਿ ਉੱਥੇ ਧਰਨਾ ਚੱਲ ਰਿਹਾ ਅਤੇ ਫੈਕਟਰੀ ਨੂੰ ਨੁਕਸਾਨ ਦੇਖਣਾ ਪੈ ਰਿਹਾ। ਹਾਈ ਕੋਰਟ ਦੇ ਕਲੀਅਰ ਡਾਇਰੈਕਸ਼ਨ ਸੀ ਪਿਛਲੀ ਹੀਅਰਿੰਗ 'ਚ ਕਿ ਧਰਨਾ ਜਿਹੜਾ ਹੈ ਫੈਕਟਰੀ ਤੋਂ 300 ਮੀਟਰ ਪਿੱਛੇ ਚੱਲੇ ਅਤੇ ਫੈਕਟਰੀ ਦੀ ਆਵਾਜਾਈ ਬਹਾਲ ਹੋਵੇ। ਇਹਨੂੰ ਲੈ ਕੇ ਹੀ ਅਸੀਂ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਸ ਮਸਲੇ ਦਾ ਕੋਈ ਨਾ ਕੋਈ ਐਮੀਕੇਬਲ ਅਤੇ ਸ਼ਾਂਤੀਪੂਰਵਕ ਹੱਲ ਲੱਭੀਏ ਤਾਂ ਕਿ ਹਾਈ ਕੋਰਟ ਦੀ ਜਿਹੜੀ ਹੁਕਮ ਹੈ ਉਹਨਾਂ ਦੀ ਪਾਲਣਾ ਹੋ ਸਕੇ ਅਤੇ ਕਿਸੇ 'ਤੇ ਵੀ ਹਾਈ ਕੋਰਟ ਦੀ ਕੋਈ ਐਡਵਰਸ ਆਰਡਰ ਨਾ ਆਵੇ। ਦੂਜਾ ਉੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਕਿਸਾਨਾਂ ਨਾਲ ਬਾਰ ਬਾਰ ਮੀਟਿੰਗ ਕਰਨ ਦਾ ਸਾਡਾ ਇਹੀ ਮਕਸਦ ਹੈ ਕਿ ਇਹਦਾ ਐਮੀਕੇਬਲ ਅਤੇ ਪੀਸਫੁੱਲ ਸਲਿਊਸ਼ਨ ਹੋਵੇ। ਸਾਡੀ ਕਿਸਾਨਾਂ ਨਾਲ ਗੱਲ ਚੱਲ ਰਹੀ ਹੈ, ਪਿੰਡ ਵਾਲਿਆਂ ਨਾਲ ਗੱਲ ਚੱਲ ਰਹੀ ਹੈ, ਪਿੰਡ ਵਾਲੇ ਵੀ ਆਪਣੀ ਪਬਲਿਕ ਨੂੰ ਇਸ ਗੱਲ 'ਤੇ ਹਾਈ ਕੋਰਟ ਦੇ ਆਰਡਰ ਵਾਲੇ ਜਾਣੂ ਕਰਾ ਰਹੇ ਨੇ ਅਤੇ ਜੋ ਵੀ ਹੱਲ ਨਿਕਲੇਗਾ ਤੁਹਾਨੂੰ ਦੱਸਿਆ ਜਾਵੇਗਾ।